बिस्मिल्लाहिर्रहमानिर्रहीम अस्सलाम वालेकुम दोस्तों, तुसी वेख रहे हो एतमाद टीवी ते मैं हां तुहाडा दोस्त मंजूर अहमद। दोस्तों पहले भी कोशिश करी दी कि तुहाडे वास्ते सोहणे ते नस्लदार जानवरां दी वीडियो लैके हाजिर होईए। अज लैके आए इक पहलन जोटी, इहदी डिटेल कुछ अगे मालक नाल दो जोटियां पहले भी दिखाईआं ने, उत्थे भी गल होईए मजीद। भाई आसम नाम है उन्हां दा, 407 पिंड है, ते उन्हां नाल मजीद गल करने आ। तुसी जोटी वेखो ते फिर गल कर लैणे आ। अच्छी तरह ना सारी जोड़ी माशाल्लाह दिखा दो, लिबास भी दिखाया जे चलो अच्छी तरह। खोलिया जी ਲੈ ਚਲੋ ਭਰਮਾ ਜੀ। ਲੈ ਚਲੋ ਬੱਚੇ ਲਈ ਲੈ ਚਲੋ। ਕੱਟੀ ਹੈ ਕੱਟਾ ਕੱਟੀ ਹੈ ਜੀ ਥੱਲੇ। ਬਣ ਦਿਓ ਜੀ ਬੰਨੋ ਤੁਸੀਂ ਜਿੱਥੇ ਬੰਨ ਦਿਓ। Thank you.
ਹਾਂ ਜੀ ਬਾਈ ਦਾ ਨਾਮ ਮੁਹੰਮਦ ਆਸਮ, ਮੈਂ ਪਹਿਲੇ ਵੀ ਵੀਡੀਓ ਬਣਾਈ ਹੈ ਜੀ ਦੋ ਮੱਝਾਂ ਦੀ, ਅਤੇ ਤੀਸਰੀ ਦੀ ਫਿਰ ਅਲੱਹਦਾ ਬਣਾਈ ਹੈ ਕਿ ਜ਼ਿਆਦਾ ਲੰਬੀ ਨਾ ਵੀਡੀਓ ਹੋ ਜਾਵੇ। ਮੁਹੰਮਦ ਆਸਮ ਤਹਿਸੀਲ ਤਾਂਦਲਿਆਂ ਵਾਲਾ, ਜ਼ਿਲ੍ਹਾ ਫੈਸਲਾਬਾਦ, ਚਨਾਰ ਸ਼ੂਗਰ ਮਿੱਲ ਦੇ ਬਿਲਕੁਲ ਨਜ਼ਦੀਕ ਜਿਹੜਾ ਹੈ। ਅਜ਼ਾਨ ਹੈ, ਬ੍ਰੇਕ ਇੱਕ ਮਿੰਟ ਲਗਾ ਲਈ, ਅਜ਼ਾਨ ਆ ਜਾਵੇ। ਅੱਛਾ, ਅਜ਼ਾਨ ਦੋਸਤੋ ਆਉਣ ਲੱਗ ਪਏ ਸੀ, ਇਸ ਵਜ੍ਹਾ ਤੋਂ ਬ੍ਰੇਕ ਲਗਾਈ ਸੀ। ਉਹ ਗੱਲ ਕਰ ਰਹੇ ਸੀ, ਪਹਿਲਾਂ ਸੁਬਹਾ ਸੋਈ ਹੈ ਜੀ, ਥੱਲੇ ਕੱਟੀ ਸੋ। ਕਿੰਨੇ ਦਿਨ ਸੂਈ ਨੂੰ ਵਾਕ ਕਹਿੰਦੀ ਇਹਨੂੰ? 25 ਦਿਨ। 25 ਦਿਨ ਮਤਲਬ ਕਿ ਮਹੀਨੇ ਦੇ ਲਗਭਗ ਇਹਨੂੰ ਦਿਨ ਹੋ ਗਏ ਜੀ ਸੂਈ ਨੂੰ। ਅਤੇ ਕਿੰਨਾ ਇਸ ਸਮੇਂ ਦੇ ਥੱਲੇ ਦੁੱਧ ਦੇ? 9 ਕਿਲੋ ਬੱਚੇ ਨੂੰ ਚੁਗਾ ਕੇ 9 ਕਿਲੋ। ਕਿਹੜੇ ਜੋੜੀ ਇਹਨੂੰ ਚੁਗਾਉਂਦੇ ਹੋ? ਅਗਲੇ ਚੋਲ ਲਵੀਏ ਤੇ ਪਿਛਲਿਆਂ 'ਚ ਛੱਡ ਦਿਓ। ਅੱਛਾ, ਤੇ ਜੇ ਅਗਲੇ ਛੱਡ ਦਿਓ ਤੇ ਪਿਛਲਿਆਂ 'ਚ ਚੋਲ। ਤੁਸੀਂ ਕਿਵੇਂ ਕਰਕੇ ਚੋ ਰਹੇ ਹੋ ਇਹ ਦੱਸੋ? ਅਸੀਂ ਇਹਨੂੰ ਅਗਲੇ ਛੱਡ ਰਹੇ ਹਾਂ ਕੱਟੇ। ਅਗਲੇ ਛੱਡ, ਪਿਛਲੀ ਜੋੜੀ 'ਚ 9 ਕਿਲੋ ਦੋਨਾਂ ਟਾਈਮਾਂ ਦਾ ਜੀ ਦੁੱਧ ਦੇ? ਪੱਕਾ ਦੁੱਧ ਹੈ? ਪੱਕਾ 9 ਕਿਲੋ। ਦੋ ਤਿੰਨ ਟਾਈਮ ਚੁਆਈ ਕਰਾਉਣੀ ਹੋਵੇ ਤਾਂ ਹੋ ਜਾ ਸੀ? ਮੈਂ ਨਚਾਰ ਦੇ ਚੁੰਦੇ ਰਿਹਾ। ਠੀਕ ਹੋ ਗਿਆ ਦੋਸਤ, ਦੇ 9 ਕਿਲੋ ਦੁੱਧ ਜੀ ਕੱਟੀ। ਮਾਸ਼ਾਅੱਲਾ ਸੌਖੀ ਹੈ, ਮਹੀਨੇ ਦੀ ਹੈ ਬਿਲਕੁਲ। ਅੱਛਾ, ਇਹਦੀ ਹੁਣ ਫਾਈਨਲ ਜੀ ਕੀਮਤ ਇਹਦੇ ਵਿੱਚ ਤੁਸੀਂ ਦੱਸ ਨਹੀਂ ਜਿਤਨੇ ਲੈਣੇ ਜੀ। ਅੱਗੇ ਆਪਾਂ ਗੱਲਾਂ ਕਾਫੀ ਕਰ ਲਈਆਂ, ਦੋਸਤਾਂ ਨੇ ਵੀ ਦੱਸੀਆਂ, ਤੇ ਬਹਿਸ ਹੁਣ ਕਰਨੀ ਕੋਈ ਨਹੀਂ। ਫਾਈਨਲ ਜੋਟੀ ਸੋਹਣੀ ਹੈ, ਨਿੱਕੀ ਹੈ, ਗੋਲ ਮਟੋਲ ਹੈ ਤੁਹਾਡੇ ਸਾਹਮਣੇ, ਦੋਸਤਾਂ ਦੇਖ ਲਈਏ। ਥੋੜਾ ਜਿਹਾ ਪਠਾ ਨਾ ਰੱਜਣ ਵਾਲੇ ਕੰਮ ਦੋਸਤੋ, ਮਾਸ਼ਾਅੱਲਾ ਖੂਬਸੂਰਤ ਹੈ ਜੋਟੀ ਜਿਹੜਾ ਨਾ। ਅੱਛਾ, ਇਹ ਬਣੀ ਲੇਟ ਹੈ ਬਈ ਆਸਮ ਕੀ? ਮੈਂ ਵੀ ਤੁਹਾਡੇ ਕੋਲ ਬਣੀ ਲੇਟ ਹੈ ਜਾਂ ਕੀ? ਥੋੜਾ ਜਿਹਾ ਜਿਸਮ ਤੋਂ ਜਾਂ ਦੂਸਰੇ ਤੋਂ ਸਿੰਘਾ ਸੁੰਘਾ ਤੋਂ ਲੱਗਦੇ ਨੇ? ਅੱਛਾ, ਥੱਲੇ ਠਾੜ ਦਰਿਆ ਦਰੂਏ ਚ ਲੱਗੀਆਂ ਵਧੀਆਂ ਹੁੰਦੀਆਂ, ਅਰਸ਼ੋ ਦੀਆਂ ਆਪਦੇ ਮੂੰਹ ਤੇ ਚਰਨਾ ਹੁੰਦਾ ਨੱਪੇ। ਅੱਛਾ, ਜੇ ਵੇ ਸੱਡਾ ਹੋਇਆ ਤਾਂ ਟਾਈਮ ਨਾਲ ਹੋਊਗੀ, ਨਹੀਂ ਤਾਂ ਲੇਟ ਨਵੀਂ ਹੋਊਗੀ। ਇੱਕ ਥੋੜੀ ਲੇਟ ਬਣੀ ਹੈ, ਲੇਟ ਬਣੀ ਹੈ ਜੀ ਸੂਏ ਤੋਂ। ਵੈਸੇ ਲੱਗਦਾ ਕਿ ਜਿੱਦਾਂ ਦੂਜੀ ਹੈ, ਲੇਕਿਨ ਹੈ ਦੂਜਾ ਨਹੀਂ, ਪਹਿਲਾਂ ਨੇ ਤੇ ਬਣੀ ਥੋੜੀ ਜਿਹੀ ਲੇਟ ਹੋਈ ਹੈ। ਚਲੋ ਖੈਰ, ਬਾਕੀ ਡਿਟੇਲ ਦੋਸਤੋ ਤੁਹਾਨੂੰ ਦੱਸ ਦਿੱਤੀ ਹੋਈ ਹੈ, ਜੇ ਹੁਣ ਕਨਫਰਮ ਜੀ ਕੀਮਤ ਦੱਸੋ। ਆਪਾਂ ਨੇ ਮੰਗੀ ਰੱਖੀ ਜਿੱਦਾਂ ਮਰਜ਼ੀ, 1,65,000 ਰੁਪਈਆ ਦਾ ਮੁੱਲ ਕਰਦੇ। 1,65,000 ਰੁਪਈਆ ਪੱਕਾ ਮੁੱਲ ਕਰਦੇ ਹੋ ਜਾਂ ਮੰਗਦੇ ਹੋ? ਮੰਗਦੇ ਪਏ ਜੀ। ਆਪਾਂ ਵੇਚਣੀ ਹੈ, ਹਾਂਜੀ, ਉਹ ਆਪਾਂ ਵੇਚਣੀ 1,60,000। ਅੱਛਾ, 1,65 ਮੰਗਦੇ ਪਿਓ ਤੇ 1,60 ਦੀ, ਤੇ ਹੋਰ ਕੋਈ ਗੁੰਜਾਇਸ਼ ਹੈ ਇਹਦੇ ਵਿੱਚ? ਕੋਈ ਨਹੀਂ ਬਿਲਕੁਲ ਨਹੀਂ। ਹੋਵੇ ਤਾਂ ਕੋਈ ਸਾਡਾ ਦੋਸਤ ਪਸੰਦ ਕਰੇ ਤਾਂ ਕੋਈ ਹੈ? ਦੋਸਤ ਪਸੰਦ ਕਰ ਲਵੇ, ਚਲੋ 1,000-2,000 ਬੰਦਾ ਵਾਧਾ ਘਾਟਾ ਕਰ, ਮਤਲਬ ਕਿ ਗੁੰਜਾਇਸ਼ ਹੈ ਜੀ, ਇਨਸ਼ਾਅੱਲਾ ਹੋ ਜਾ ਸੀਗੀ। ਮਾਸ਼ਾਅੱਲਾ, ਘਰ ਦੇ ਰੱਖਣ ਦੀ ਜੋਟੀ ਹੈ, ਦੁੱਧ ਵਾਲੀ ਜੋਟੀ ਹੈ। ਕੱਦ ਵੀ ਪੂਰਾ ਸੋ, ਨਾ ਜ਼ਿਆਦਾ ਵੱਡਾ ਸੋ ਅਤੇ ਨਾ ਜ਼ਿਆਦਾ ਛੋਟਾ ਸੋ, ਦਰਮਿਆਨਾ ਕੱਦ ਸੋ। ਅਤੇ ਮਾਸ਼ਾਅੱਲਾ ਵੈਸੇ ਠੀਕ ਹੈ, ਸਿੰਘ ਥੋੜ੍ਹੇ ਜਿਹੇ ਵੱਡੇ ਸੋ, ਲੇਕਿਨ ਜੁੜਦੇ ਪੈਣ ਜੀ ਸਨ, ਅਤੇ ਲੇਟ ਬਣੀ ਹੋਈ ਹੈ। ਬਾਕੀ ਠੀਕ ਹੈ ਦੋਸਤੋ, ਦਿਖਾ ਦਿੱਤੀ ਤੁਹਾਨੂੰ ਡਿਟੇਲ, ਦੱਸ ਦਿੱਤੀ। ਅਗਰ ਕਿਸੇ ਮੇਰੇ ਦੋਸਤ ਨੂੰ ਪਸੰਦ ਹੁੰਦੀ, ਨੰਬਰ ਆਪਣਾ ਵਿੱਚ ਬੋਲ ਦੇਵੋ। 0308-49-67-939। 0308-49-67-939 ਪਹਿਲੇ ਜਾਂ ਦੋ ਮੱਝਾਂ ਵੀ ਬਾਈ ਦੀਆਂ ਦਿਖਾਈਆਂ ਨੇ, ਮੇਰਾ ਖਿਆਲ ਹੈ ਮੇਰੇ ਮਾਇੰਡ 'ਚੋਂ ਨਿਕਲ ਗਿਆ, ਉਹਦੇ 'ਚ ਨੰਬਰ ਕੋਈ ਨਹੀਂ ਆਪਾਂ ਬੋਲਿਆ, ਉਹਦਾ ਹੀ ਨੰਬਰ ਨਹੀਂ। ਇਨਸ਼ਾਅੱਲਾ ਉਹਦੇ ਸਕਰੀਨ 'ਤੇ ਲਗਾ ਦੇਵਾਂਗੇ, ਮੇਰੇ ਜ਼ਿਹਨ 'ਚ ਨਹੀਂ ਰਿਹਾ, ਅਤੇ ਇਹਦਾ ਹੀ ਨੰਬਰ ਤੁਹਾਨੂੰ ਦੱਸ ਦਿੱਤਾ ਹੈ। ਦੋਸਤੋ, ਇਹਨਾਂ ਨਾਲ ਵੀ ਰਾਬਤਾ ਕਰ ਸਕਦੇ ਹੋ, ਸਾਡੇ ਨਾਲ ਵੀ ਕਰ ਸਕਦੇ ਹੋ, ਅਤੇ ਇਨਸ਼ਾਅੱਲਾ ਕਿਸੇ ਨੂੰ ਪਸੰਦ ਆਉਂਦੀ ਤਾਂ ਮੁਨਾਸਬ ਰੇਟ 'ਤੇ ਖਰੀਦ ਕੇ ਦੇਵਾਂਗੇ। ਠੀਕ ਹੈ ਦੋਸਤੋ, ਇਨਸ਼ਾਅੱਲਾ ਅਗਲੀ ਵੀਡੀਓ ਤੱਕ ਮਿਲਾਂਗੇ, ਫਿਰ ਇਜਾਜ਼ਤ ਦੇਵੋ, ਖੁਦਾ ਹਾਫਿਜ਼।